स्कूल में बैठे दिल कर रहे अभी दोबारा एडमिशन ले लिए मराट स्कूल है एक नंबर से पहले बोल रहे हैं हुण असीं पहुँच गए पिंड चानण वाले साढ़े पिछले पासे पिंड चानण वाला तो इसे पिंड जो स्कूल बनया होगा बॉर्डर इतों सिर्फ 2.5 किलोमीटर की दूरी पर है जी पाकिस्तान नाल मतलब तार लगी हुई है फाजिलका इतों 10 किलोमीटर की दूरी पर है तो इस पिंड का तुहानू स्कूल दिखाने जिवें आपां पहलां वी गल कीती सी मुढ़लियां सहूलतां तो सखण इतने सारा कुछ पर जिहड़ा इतने स्कूल है उहनू तुसीं देख के दंग रह जाओगे भी इहो जिहा स्कूल इहो जिहे पिंड च किवें बण सकदा इहो जिहे इलाके च इन्ना वधिया स्कूल होना बहुत माण वाली गल है जिहड़ा स्कूल फुली एसी आ ते तुसीं इह देखो उत्थों दे बच्चे पढ़ लिख के किड्डे किड्डे वड्डे मुकामां ते जाणगे है ना हां ये इत्थों दे घरां दे हालात ने आले दुआले मतलब ये सरकारी प्राइमरी स्मार्ट स्कूल का बोर्ड लग्या होया ते आ स्कूल दे नाल इधर स्कूल दी बिल्डिंग आ ते नाल ही आ घर है तुहानूं मैंने असी मतलब थोड़ा जहा हालातों तो जाणू करा कि पिंड के हालात किस तरह के ने ते स्कूल नूं तुसीं फिर डिफरेंट तरीके नाल समझ सकते हो कि स्कूल इत्थे किस तरह का होगा आप नाल दी इमारत स्कूल दी है हुण आपां स्कूल दे विच वी चलदे हां पिंड चानण वाले दे सरकारी स्मार्ट स्कूल दे बाहर ते स्कूल दा स्टाफ ते बाकी पिंड दे कुछ सानू मतलब स्वागत लई सत श्री अकाल जी सत श्री अकाल जी ते थैंक यू सर थैंक यू इहने मास्टर लवजीत सिंह जी जिन्ने जिहड़े इस पिंड दे स्कूल दे इंचार्ज हो तुसीं हुण हांजी हांजी ते इहना दे मतलब सहयोगी स्वीकार गांधी स्वीकार गांधी जी ते आ बाकी पिंड दे मैंबर है जी बाकी इह पिंड दे मैंबर है ते हुण आपां इह स्कूल बारे गल्लां बातां करांगे नाल तुहानूं तां अंदरों स्कूल दिखावांगे स्मार्ट स्कूल मतलब इह डिफरेंट स्कूल किवें आ मतलब किवें इह जिहड़े कॉन्वेंट स्कूल आ उहनां नूं किवें मात दिंदा सब तों पहलां आपां इत्थों ही शुरू करदे हां समाइल यू आर ऑन कैमरा ते मतलब कैमरे वगैरह लगे हुए स्कूल दे विच सारा कुछ सिस्टम फिट है पूरा मतलब टैक्नीक्स नाल लैस है बिल्कुल जी बिल्कुल फुली सीसीटीवी नाल कैमरा स्कूल सारा दिखा रहा जी अच्छा ठीक है ते बाकी होर मैं तुहाडी जानकारी लई दसदा मतलब जिहड़े मास्टर लवजीत सिंह जी ने इहनां नूं नैशनल अवार्ड ते स्टेट अवार्ड ते प्रेसिडेंट वालों भी अवार्ड मिले हुए 2-3 अवार्ड से इन्हां दी मेहनत दे सदका क्योंकि इन्होंने पहला कितने तुहाडी पोस्टिंग सी दोनों नानका ते उहदे करके तुहानूं बेस्ट अवार्ड मिले हैगा 2015 ਦੇ ਵਿੱਚ ਮੈਨੂੰ ਸਟੇਟ ਅਵਾਰਡ ਮਿਲਿਆ ਸੀਗਾ ਜੀ ਹਾਂਜੀ 2017 ਦੇ ਵਿੱਚ ਮੈਨੂੰ ਭਾਰਤ ਦੇ ਉਪ ਰਾਸ਼ਟਰਪਤੀ ਵੱਲੋਂ ਨੈਸ਼ਨਲ ਅਵਾਰਡ ਨਾਲ ਨਵਾਜਿਆ ਗਿਆ ਜੀ ਔਰ 2019 ਦੇ ਵਿੱਚ ਇੰਡੀਆ ਦੇ ਸੁਪਰ 30 ਟੀਚਰ ਤੌਰ ਤੇ ਮੈਂ ਸਿਲੈਕਟ ਹੋਇਆ ਜੀ 30,000 ਨਾਮੀਨੇਸ਼ਨ ਦੇ ਵਿੱਚੋਂ ਹਰਿਤਿਕ ਰੋਸ਼ਨ ਤੇ ਆਈਬੀ ਹਬਸ ਦਾ ਉਹਨਾਂ ਦੀ ਸੀ ਕੋਲੈਬੋਰੇਸ਼ਨ ਸੀ ਕੰਪਨੀ ਦੀ ਠੀਕ ਹੈ ਜੀ ਹਾਂਜੀ ਤੇ ਤੁਸੀਂ ਮਤਲਬ ਉਦੋਂ ਮੈਂ ਸੁਣਿਆ ਵੀ ਉਹ ਸਕੂਲ ਛੱਡਦਾ ਸੀਗਾ ਹੁਣ ਇਹ ਸਕੂਲ ਤੁਸੀਂ ਅਡਾਪਟ ਕੀਤਾ ਹੋਇਆ ਬਿਲਕੁਲ ਜੀ ਅਵਾਰਡਾਂ ਤੋਂ ਬਾਅਦ ਉਹ ਸਕੂਲ ਛੱਡ ਕੇ ਫਿਰ ਅਸੀਂ ਇੱਥੇ ਸ਼ੁਰੂ ਕੀਤੇ ਸੀ ਇੱਕ ਪੁੱਤਰਾਂ ਦੀ ਤਰ੍ਹਾਂ ਮੰਨ ਲਓ ਪੁੱਤਾਂ ਦੀ ਤਰ੍ਹਾਂ ਸਕੂਲ ਨੂੰ ਪਾਲਦੇ ਹੋ ਬਿਲਕੁਲ ਜੀ ਜਨੂਨ ਹੈ ਇਹ ਕੋਸ਼ਿਸ਼ ਹੁੰਦੀ ਹੈ ਜੀ ਹਾਂ ਇੱਕ ਆਪਦੇ ਵੱਲੋਂ ਕੋਸ਼ਿਸ਼ ਹੈ ਜੀ ਵੀ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕੀਏ ਪਰ ਮੈਂ ਹੀ ਨਹੀਂ ਮੇਰੇ ਸਾਥੀ ਸਰਕਾਰ ਗਾਂਧੀ ਜੀ ਵੀ ਸਟੇਟ ਇਹਨਾਂ ਦੀ ਬਕਾਇਦਾ ਟੀਮ ਹੈ ਮਤਲਬ ਸਾਰਿਆਂ ਦੀ ਇਹਨਾਂ ਦੇ ਮਤਲਬ ਜਿਹੜੇ ਸਾਰੇ ਟੀਚਰਸ ਇਕੱਠੇ ਹੋ ਕੇ ਮਤਲਬ ਐਵੇਂ ਦੇ ਉਦਮ ਕਰਦੇ ਬਾਕੀ ਤੁਹਾਨੂੰ ਨਾ ਅਜੇ ਦੇਖ ਕੇ ਪਤਾ ਲੱਗੂ ਆਪਾਂ ਅੰਦਰ ਚੱਲਦੇ ਹਾਂ ਤੁਹਾਨੂੰ ਅੰਦਰੋਂ ਨਾਲ ਨਾਲ ਦਿਖਾਉਂਦੇ ਹਾਂ
ਮੰਨਿਆ ਪ੍ਰਮੰਨਿਆ ਸਕੂਲ ਹੈ ਇਸ ਇਲਾਕੇ ਦਾ ਫਾਜ਼ਿਲਕਾ ਦੇ ਵਿੱਚ, ਜਿਹਦੀ ਇੱਕ ਮਤਲਬ ਕਿਸੇ ਜਾਣ ਪਛਾਣ ਦਾ ਮਥਾਜ ਨਹੀਂ ਹੈਗਾ। ਅਤੇ ਪਹਿਲਾਂ ਆਪਾਂ ਸਕੂਲ ਦੇ ਸਟਾਫ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ 'ਚ ਪਿੰਡਾਂ ਵਾਲੇ ਨਾਲ ਵੀ ਗੱਲਬਾਤ ਕਰਾਂਗੇ ਕਿ ਪਿੰਡ ਵਾਲੇ ਆਪਣੇ ਸਕੂਲ ਨੂੰ ਲੈ ਕੇ ਕਿਵੇਂ ਸੋਚਦਾ, ਕਿਉਂਕਿ ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਜਿਹੜੇ ਸਕੂਲ ਨੂੰ ਜਾਂ ਜਿਹੜਾ ਸਕੂਲ ਮਤਲਬ ਇੰਨਾ ਵਧੀਆ ਸਕੂਲ ਆ ਟੌਪ ਕਲਾਸ, ਜਿਹੜੇ ਪਿੰਡ ਨੂੰ ਮਤਲਬ ਉਹਨਾਂ ਜਿਹੀਆਂ ਸਹੂਲਤਾਂ ਨਹੀਂ ਮਿਲ ਸਕੀਆਂ, ਉਹ ਇੱਕ ਸਕੂਲ 'ਚ ਕਿਵੇਂ ਆ ਗਈਆਂ। ਹੈ ਨਾ, ਸਕੂਲ ਦੇ ਵਿੱਚ ਕੋਈ ਵੀ ਬੱਚਾ ਤਾਂ ਦਿਖ ਨਹੀਂ ਰਿਹਾ, ਮੈਨੂੰ ਲੱਗਦਾ ਸ਼ਾਇਦ ਕੋਵਿਡ ਦੇ ਕਾਰਨ ਸਕੂਲ ਦੇ ਵਿੱਚ ਛੁੱਟੀਆਂ ਨੇ, ਤਾਂ ਆਪਾਂ ਚੱਲਦੇ ਹਾਂ ਤੇ ਸਟਾਫ ਨਾਲ ਗੱਲ ਕਰਦੇ ਹਾਂ। ਸਕੂਲ ਦਾ ਸਟਾਫ ਇੱਥੇ ਮੌਜੂਦ ਹੈ ਤੇ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਨੇ ਸਕੂਲ ਕਦੋਂ ਤੇ ਕਿਸ ਹਾਲਤ 'ਚ ਲਿਆ ਸੀਗਾ, ਮਤਲਬ ਕਿਵੇਂ ਸਕੂਲ ਡਿਵੈਲਪ ਹੋਇਆ, ਕੀ ਇੱਥੋਂ ਦੀ ਕਹਾਣੀ ਹੈ, ਇਹ ਸਾਰਾ ਕੁਛ ਮਤਲਬ ਇਹ ਖੁਦ ਦੱਸਣਗੇ। ਮੇਰਾ ਨਾਮ ਲਵਜੀਤ ਗਰੇਵਾਲ ਜੀ, ਮੈਂ ਸਕੂਲ ਦਾ ਇੰਚਾਰਜ ਹਾਂ। ਇਹ ਮੇਰੇ ਨਾਲ ਮੇਰੇ ਸਾਥੀ ਸਵੀਕਾਰ ਗਾਂਧੀ ਜੀ ਨੇ। ਜੇ ਸਕੂਲ ਦੀ ਕਹਾਣੀ ਦੀ ਗੱਲ ਕਰੀਏ ਤਾਂ 2018 ਦੇ ਵਿੱਚ ਮੈਂ ਸਕੂਲ ਨੂੰ ਵਲੰਟਰਲੀ ਅਡੋਪਟ ਕੀਤਾ ਸੀ। ਇਸ ਤੋਂ ਪਹਿਲਾਂ ਮੈਂ ਦੋਨਾਂ ਨਾਨਕਾ ਮੇਰਾ ਕਾਫੀ ਨੋਨ ਸਕੂਲ ਸੀ ਪੰਜਾਬ ਦੇ ਵਿੱਚ, ਉਹ ਸਕੂਲ ਛੱਡ ਕੇ ਇੱਕ ਚੈਲੰਜ ਦੇ ਤੌਰ 'ਤੇ ਸਕੂਲ ਨੂੰ ਲਿਆ ਸੀ ਵੀ ਇੱਥੇ ਕੁਛ ਵੱਖਰਾ ਕਰਨਾ। ਅਤੇ 2018 ਤੋਂ ਇਸ ਸਕੂਲ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸੀ। ਕਾਫੀ ਬੁਰੇ ਹਾਲਾਤਾਂ ਦੇ ਵਿੱਚ ਸੀ, ਖਸਤਾ ਹਾਲ ਸੀ ਸਕੂਲ ਇਹ। ਇਹਦੀਆਂ ਕੁਛ ਪਿਕਸ ਮੇਰੇ ਕੋਲ ਹੈਗੀਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਦਸੰਬਰ 18 ਦੇ ਵਿੱਚ ਮੈਂ ਇਹਦੀ ਰੈਨੋਵੇਸ਼ਨ ਸਟਾਰਟ ਕੀਤੀ ਸੀ ਜੀ, ਔਰ ਕਾਫੀ ਵੱਡੀ ਟੀਮ ਲੱਗ ਕੇ ਅਸੀਂ ਅਲੱਗ ਅਲੱਗ ਸੋਰਸਿਸ ਅਸੀਂ ਆਪਦੇ ਕ੍ਰੀਏਟ ਕੀਤੇ, ਪਿੰਡ ਦੇ ਲੋਕਾਂ ਨੇ ਸਹਿਯੋਗ ਦਿੱਤਾ, ਮੇਰੇ ਸਾਥੀਆਂ ਨੇ, ਮੇਰੇ ਦੋਸਤਾਂ ਨੇ ਸਹਿਯੋਗ ਕੀਤਾ, ਗਵਰਨਮੈਂਟ ਵੱਲੋਂ ਅੱਛਾ ਸਹਿਯੋਗ ਮਿਲਿਆ। ਤਾਂ 100 ਦਿਨ ਦੇ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਖੰਡਰ ਸਕੂਲ ਨੂੰ ਰੂਰਲ ਇੰਡੀਆ ਦਾ ਪਹਿਲਾ ਫੁੱਲੀ ਏਸੀ ਅਤੇ ਫੁੱਲੀ ਸਮਾਰਟ ਸਕੂਲ ਬਣਾ ਕੇ ਤਿਆਰ ਕਰਕੇ 6 ਅਪ੍ਰੈਲ 2019 ਨੂੰ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਇਹਨੂੰ ਸਪੋਰਟ ਕਰਤਾ ਸੀਗਾ ਜੀ। ਔਰ ਪਹਿਲਾਂ ਹੀ ਇਹੋ ਜਿਹਾ ਪੰਜਾਬ ਦਾ ਕੋਈ ਵੀ ਸਰਕਾਰੀ ਸਕੂਲ ਸੀ, ਪ੍ਰਾਇਮਰੀ ਜਾਂ ਸੈਕੰਡਰੀ, ਜਿਹਦਾ ਰਾਤ ਨੂੰ ਐਨੂਅਲ ਫੰਕਸ਼ਨ ਹੋਇਆ ਸੀ 6 ਅਪ੍ਰੈਲ 2019 ਨੂੰ, ਜਿਹੜਾ ਕਿ ਰਾਤ ਨੂੰ 8:30 ਸ਼ੁਰੂ ਹੋ ਕੇ ਸ਼ਾਇਦ 1:30 ਵਜੇ ਤੱਕ ਲਗਭਗ 2,500 ਬੰਦੇ ਦੀ ਗੈਦਰਿੰਗ ਦੇ ਵਿੱਚੋਂ ਫੰਕਸ਼ਨ ਕਰਕੇ ਅਸੀਂ ਸਕੂਲ ਲੋਕਾਂ ਦੀ ਸੇਵਾ 'ਚ ਲਿਆਉਂਦਾ ਸੀ। ਉਸ ਤੋਂ ਬਾਅਦ ਲਗਾਤਾਰ ਪਰਮਾਤਮਾ ਦੀ ਮਿਹਰ ਆ, ਆਲੇ ਦੁਆਲੇ ਦੇ ਲੋਕਾਂ ਦਾ ਵਿਸ਼ਵਾਸ ਆ, ਉਹਨਾਂ ਦਾ ਸਹਿਯੋਗ ਆ, ਸਾਡੇ ਟੀਮ ਵਰਕ ਆ, ਜਿਹੜੀ ਮੇਰੇ ਨਾਲ ਪੂਰੀ ਟੀਮ ਕੰਮ ਕਰਦੀ। ਅੱਜ ਤਾਂ ਖੈਰ ਆਪਾਂ ਛੁੱਟੀ ਵਾਲੇ ਦਿਨਾਂ ਤਾਂ ਅਸੀਂ ਦੋਨੋਂ ਇੱਥੇ ਮੌਜੂਦ ਹਾਂ, ਪਰ ਜਿਹੜੀ ਸਾਡੀ ਇੱਥੇ ਪ੍ਰੋਪਰ ਟੀਮ ਸਾਰੀ ਕੰਮ ਕਰਦੀ ਆ, ਉਹਦੀ ਬਹੁਤ ਵੱਡੀ ਮਿਹਨਤ ਆ ਕਿ ਅਸੀਂ ਇਸ ਸਕੂਲ ਨੂੰ ਇਸ ਮੁਕਾਮ 'ਤੇ ਲੈ ਕੇ ਆਏ ਹਾਂ ਜੀ। ਕਿਉਂਕਿ ਅੱਜ ਅਸੀਂ 8 ਪਿੰਡਾਂ ਦੇ ਬੱਚੇ ਜਿਹੜੇ ਸਾਡੇ ਕੋਲ ਇੱਥੇ ਚੱਲ ਕੇ ਆਉਂਦੇ ਆ, ਔਰ ਈਵਨ ਕਿ ਫਾਜ਼ਿਲਕਾ ਸਿਟੀ ਤੋਂ ਵੀ ਬੱਚੇ ਸਾਡੇ ਕੋਲ ਚੱਲ ਕੇ, ਡੀਪ ਏਰੀਆ 8-10 ਕਿਲੋਮੀਟਰ ਸਾਡੇ ਕੋਲ। ਹੁਣ ਅਸੀਂ ਤੁਹਾਨੂੰ ਪੂਰੇ ਸਕੂਲ ਦਾ ਟੂਰ ਕਰਾਉਂਦੇ ਹਾਂ, ਮਤਲਬ ਇਹਨਾਂ ਸਟਾਫ ਦੇ ਨਾਲ, ਇਹ ਆਪਾਂ ਨੂੰ ਪੂਰਾ ਸਕੂਲ ਦਿਖਾਉਣਗੇ ਕਿ ਇਹਦੇ ਵਿੱਚ ਕੀ ਇਹਨਾਂ ਨੇ ਚੀਜ਼ਾਂ ਰੈਨੋਵੇਸ਼ਨ ਕੀਤੀਆਂ ਜਾਂ ਕੀ ਬਦਲਾਵ ਲਿਆਂਦੇ, ਪਹਿਲਾਂ ਕਿਸ ਸਿਚੁਏਸ਼ਨ 'ਚ ਸਕੂਲ ਸੀ, ਇਸ ਸਕੂਲ ਨੂੰ ਆਪਾਂ ਹੋਰ ਸਕੂਲਾਂ ਨਾਲ ਡਿਫਰੈਂਟ ਮੰਨਦੇ ਹਾਂ, ਸਕੂਲ ਬਾਕੀ ਸਕੂਲਾਂ ਨਾਲ ਕਿਵੇਂ ਵੱਖਰਾ, ਉਹ ਚੀਜ਼ਾਂ ਆਪਾਂ ਦੇਖਦੇ ਹਾਂ। ਪਹਿਲਾਂ ਤਾਂ ਆਪਾਂ ਚੱਲਦੇ ਹਾਂ ਜਿਹੜੇ ਹਾਲਾਤਾਂ ਦੇ ਵਿੱਚ ਮੈਨੂੰ ਇਹ ਸਕੂਲ ਮਿਲਿਆ ਸੀ। ਹਾਂਜੀ, ਮੈਂ ਤੁਹਾਡੇ ਨਾਲ ਪਹਿਲਾਂ ਉਹ ਸ਼ੇਅਰ ਕਰੂੰਗਾ ਵੀ ਅਸੀਂ ਸ਼ੁਰੂਆਤ ਕਿੱਥੋਂ ਕੀਤੀ ਸੀ ਸਾਰਿਆਂ ਨੇ ਮਿਲ ਕੇ। ਇੱਕ ਵਾਰ ਤਾਂ ਮੇਰਾ ਵੀ ਹੌਸਲਾ ਥੋੜ੍ਹਾ ਜਿਹਾ ਡੋਲਿਆ ਸੀ ਕਿਉਂਕਿ ਚੈਲੰਜ ਕਾਫੀ ਵੱਡਾ ਲੈ ਲਿਆ ਸੀ, ਪਰ ਫਿਰ ਜਿਵੇਂ ਜਿਵੇਂ ਸਾਥ ਮਿਲਦਾ ਗਿਆ, ਹੌਸਲਾ ਕੰਮ ਥੋੜ੍ਹੇ ਥੋੜ੍ਹੇ ਨਿਬੜਦੇ ਗਏ, ਆਪਦੇ ਆਪ ਨੂੰ ਵੀ ਹੌਸਲਾ ਹੁੰਦਾ ਗਿਆ, ਸਾਥੀਆਂ ਨੂੰ ਵੀ ਹੌਸਲਾ ਹੁੰਦਾ ਗਿਆ। ਜਦੋਂ ਸ਼ੁਰੂ ਕੀਤਾ ਸੀ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਪਹਿਲਾਂ ਤਾਂ ਇੱਕ ਵਾਰੀ ਸਾਰਿਆਂ ਨੂੰ ਲੱਗਦਾ ਸੀ ਵੀ ਕਿਤੇ ਮੈਂ ਕੋਈ ਸੁਪਨਾ ਜ਼ਿਆਦਾ ਵੱਡਾ ਲੈ ਲਿਆ, ਠੀਕ ਆ ਮੇਰੇ 'ਤੇ ਫੇਸ ਕਰਦੀ ਹੈ ਮੇਰੀ ਟੀਮ, ਉਹਨਾਂ ਨੇ ਸਾਥ ਨਹੀਂ ਛੱਡਿਆ ਡਟੇ ਰਹੇ ਨਾਲ, ਪਰ ਹੁਣ ਬਾਅਦ 'ਚੋਂ ਦੱਸਦੇ ਹੁੰਦੇ ਫਿਰ ਸਾਨੂੰ ਆਪਸ ਅਸੀਂ ਹੱਸਦੇ ਨਹੀਂ, ਉਹ ਕਹਿੰਦੇ ਸਾਨੂੰ ਐਂ ਲੱਗਦਾ ਸੀ ਵੀ ਤੂੰ ਜ਼ਿਆਦਾ ਹੀ ਵੱਡਾ ਸੁਪਨਾ ਲੈ ਲਿਆ, ਪਤਾ ਨਹੀਂ ਇਹ ਚੀਜ਼ ਸਿਰੇ ਚੜੂ ਕਿ ਨਾ ਚੜੂ। ਜਦੋਂ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਵੀ ਆਪਾਂ ਇਸ ਤਰ੍ਹਾਂ ਦੇ ਸ਼ੈੱਡ ਬਣਾਵਾਂਗੇ, ਆਪਣਾ ਸਕੂਲ ਏਸੀ ਹੋਊਗਾ, ਆਪਣੀਆਂ ਸਾਰੀਆਂ ਕਲਾਸਿਸ ਸਮਾਰਟ ਹੋਣਗੀਆਂ, ਤਾਂ ਉਹਨਾਂ ਨੂੰ ਲੱਗਦਾ ਸੀ ਕੋਈ ਸੁਪਨਾ ਹੈ ਇਹ, ਪਰ ਉਹ ਪਰਮਾਤਮਾ ਦੀ ਮਿਹਰ ਰਹੀ ਕਿ ਅਸੀਂ ਸਾਰਿਆਂ ਨੇ ਉਹ ਸੁਪਨਾ ਸੱਚ ਕੀਤਾ। ਅਤੇ ਮੈਂ ਅੱਜ ਕੁਛ ਫੋਟੋ ਤੁਹਾਨੂੰ ਸ਼ੇਅਰ ਕਰਦਾ ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ। ਇਹ ਪੁਰਾਣੀਆਂ ਫੋਟੋਜ਼ ਹੈ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸਾਰੀਆਂ, ਵੀ ਕਿਵੇਂ ਇਹਨਾਂ ਨੇ 2019 ਦੀਆਂ ਸ਼ਾਇਦ ਹੈਗੀਆਂ ਇਹ ਫੋਟੋਆਂ, 2-3 ਸਾਲ ਪੁਰਾਣਾ ਕਹਿੰਦੇ, ਜਿਹੜੇ ਹਾਲਾਤਾਂ 'ਚ ਸਕੂਲ ਲਿਆ ਸੀਗਾ। ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰਨਾ ਈਜ਼ੀ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਥੋੜ੍ਹਾ ਜਿਹਾ ਮੈਨੂੰ ਲੱਗਿਆ ਸੀ ਵੀ ਕੁਛ ਵੱਖਰਾ। ਹਾਂਜੀ, ਇੱਕ ਸ਼ੀਸ਼ਾ ਸਾਰੇ ਦਾ ਸਾਰਾ ਅਸੀਂ ਜ਼ਰੂਰ ਫਿੱਟ ਕਰਾਇਆ ਸੀ, ਕਿਉਂਕਿ ਜਦੋਂ ਵੀ ਮੈਨੂੰ ਲੱਗਦਾ ਵੀ ਆਪਾਂ ਵੀ ਜਦੋਂ ਕਦੇ ਸ਼ੀਸ਼ੇ ਨੂੰ ਫੇਸ ਕਰਦੇ ਹਾਂ ਤਾਂ ਹਮੇਸ਼ਾ ਆਪਾਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਪ੍ਰੋਪਰ ਡਰੈਸ ਆਪਾਂ ਦੇਖਦੇ ਹਾਂ ਵੀ ਕੀ ਮੇਰੇ ਵਾਲ ਠੀਕ ਆ, ਕਾਲਰ ਸਹੀ ਆ, ਇਸੇ ਸੋਚ ਨਾਲ ਇਹ ਲਾਇਆ ਸੀ। ਔਰ ਵਾਕਿਆ ਹੀ ਕੰਮ ਵੀ ਕਰਦਾ, ਜਦੋਂ ਬੱਚੇ ਸਾਡੇ ਚੱਲ ਕੇ ਆਉਂਦੇ ਆ, ਖਾਣਾ ਖਾ ਕੇ ਆਉਂਦੇ, ਪਾਣੀ ਪੀਣ ਆਉਂਦੇ ਆ, ਤਾਂ ਬੱਚੇ ਆਪਦੇ ਆਪ ਨੂੰ ਮੇਨਟੇਨ ਰੱਖਦੇ ਆ, ਦੇਖਦੇ ਆ। ਕੋਸ਼ਿਸ਼ ਅਸੀਂ ਐਡ ਕੀਤੀ ਸੀ ਵੀ ਇਹਦੇ ਨਾਲ ਸਾਫ ਸੁਥਰਾ ਬਣ ਰਿਹਾ, ਥੋੜ੍ਹਾ ਜਿਹਾ ਬੱਚੇ ਅੱਛੇ ਸੈਟਅਪ 'ਚ ਰਹਿੰਦੇ ਆ, ਤਾਂ ਨਾਲੇ ਤਾਂ ਬੱਚੇ ਇਹਦੇ ਆਦੀ ਹੁੰਦੇ ਆ, ਅਤੇ ਆਪਦਾ ਨਾਲੇ ਪਾਣੀ ਪੀ ਕੇ ਆਪਦੇ ਆਪ ਨੂੰ ਵੈਲ ਸੈਟਅਪ ਕਰ ਲੈਂਦੇ ਆ। ਸਕੂਲ ਦਾ ਇੱਕ ਕਲਾਸਰੂਮ ਆ, ਹਰੇਕ ਕਲਾਸਰੂਮ ਦਾ ਕਲਰ ਕੰਬੀਨੇਸ਼ਨ ਵੱਖਰਾ ਹੈ, ਹਰੇਕ ਦੇ ਵਿੱਚ ਕਾਰਟੂਨ ਵਗੈਰਾ ਵੱਖਰੇ ਨੇ, ਸਾਰੇ ਦੇ ਸਾਰੇ ਕਲਾਸਰੂਮ ਜਿਹੜੇ ਨੇ ਉਹਨਾਂ 'ਚ ਏਸੀ ਲੱਗੇ ਹੋਏ ਨੇ ਜੀ। ਹਰੇਕ ਦੇ ਵਿੱਚ ਸਾਡੇ ਕੋਲ ਪ੍ਰੋਜੈਕਟਰ ਜਾਂ LED ਹਰੇਕ ਕਲਾਸਰੂਮ ਦੇ ਵਿੱਚ ਅਵੇਲੇਬਲ ਆ, ਤਾਂ ਹਰੇਕ ਵੱਖਰਾ ਸੈਟ
और कोशिश यही हैगी भी क्वालिटी एजुकेशन के नाल नाल जिहड़ियां कोई थोड़ियां जिहियां मॉडर्न सहूलत हाईटेक सहूलत असीं बच्चों दे सकीए ਇਹਦੇ ਤੇ ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ। ਸਕੂਲ ਦੇ ਵਿੱਚ ਮਤਲਬ ਏਸੀ ਲਗਾਉਣ ਦਾ ਤੁਹਾਨੂੰ ਕਿਵੇਂ ਲੱਗਿਆ ਵੀ ਏਸੀ ਕਿਉਂ ਜ਼ਰੂਰੀ ਹੈ ਸਕੂਲ ਵਿੱਚ? ਏਸੀ ਜ਼ਰੂਰੀ ਦੀ ਗੱਲ ਨਹੀਂ ਜੀ, ਥੋੜਾ ਜਿਹਾ ਤਾਂ ਇੱਕ ਤਾਂ ਕੰਫਰਟ ਹੈਗਾ। ਦੇਖੋ ਇਹ ਏਸੀ ਕਈ ਵਾਰੀ ਹੁੰਦਾ ਲੱਗਦਾ ਕਿਸੇ ਨੂੰ ਵੀ ਸ਼ਾਇਦ ਚਿਲਿੰਗ ਹੋਊਗੀ, ਬੱਚੇ ਬਿਮਾਰ ਹੋ ਜਾਣਗੇ, ਇਹੋ ਜਿਹਾ ਕੁਛ ਨਹੀਂ ਹੁੰਦਾ ਗਾ। ਜੇ 35-40 ਬੱਚੇ ਬੈਠੇ ਆ ਤਾਂ ਏਸੀ ਨਾਲ ਕੰਫਰਟ ਆ ਜਾਂਦਾ। ਗਰਮੀ ਦੇ ਜਿਹੜੇ 2-3 ਮਹੀਨੇ ਹੁੰਦੇ ਆ ਤਾਂ ਬੱਚੇ ਬੜਾ ਆਰਾਮ ਨਾਲ ਬੈਠ ਕੇ ਇੱਥੇ ਉਹਨਾਂ ਦੇ ਉਹ ਨਹੀਂ ਉਹੋ ਜਿਹੀ ਗੱਲ ਨਹੀਂ ਹੁੰਦੀ ਗੀ। ਅਤੇ ਦੂਜੀ ਗੱਲ ਆ ਏਸੀ ਵੈਸੇ ਵੀ ਇੱਕ ਜੇ ਸਟੈਂਡਰਡ ਦੇ ਲਈ ਵੀ ਅਸੀਂ ਲੈ ਕੇ ਚੱਲੀਏ, ਜਦੋਂ ਅਸੀਂ ਇੱਕ ਸੋਚ ਹੀ ਲਿਆ ਵੀ ਅਸੀਂ ਇੱਕ ਵੱਖਰਾ ਇੰਸਟੀਟਿਊਟ ਹਰੇਕ ਪੱਖੋਂ ਡਿਵੈਲਪ ਕਰ ਰਹੇ ਹਾਂ ਤਾਂ ਫਿਰ ਏਸੀ ਵੀ ਜਿਹੜੀ ਚੀਜ਼ ਪ੍ਰਾਈਵੇਟ ਸਕੂਲ ਵੀ ਨਹੀਂ ਦਿੰਦੇ, ਕਿਉਂਕਿ ਕਈ ਵਾਰੀ ਮੈਂ ਨਹੀਂ ਕਹਿੰਦਾ ਵੀ ਸਾਰੇ ਪ੍ਰਾਈਵੇਟ ਮਾੜੇ ਹੋਣਗੇ, ਬਹੁਤ ਮਿਹਨਤ ਵੀ ਕਰਦੇ ਆ, ਸਾਰੇ ਤਰ੍ਹਾਂ ਦੇ ਹੈਗੇ ਆ, ਪਰ ਕਈ ਵਾਰੀ ਅਸੀਂ ਸਿਰਫ ਸਟੈਂਡਰਡ ਦੇਖ ਕੇ ਅਸੀਂ ਉੱਥੇ ਨਜਾਇਜ਼ ਫੀਸਾਂ ਪੇ ਕਰ ਲੈਂਦੇ ਹਾਂ। ਪਰ ਸਾਨੂੰ ਇਹ ਸੀ ਵੀ ਜੇ ਕੋਈ ਉਸ ਚੀਜ਼ ਲਈ ਜਾ ਰਿਹਾ, ਕੁਆਲਿਟੀ ਐਜੂਕੇਸ਼ਨ ਸਾਨੂੰ ਪਤਾ ਵੀ ਸਾਡੀ ਟੀਮ ਬਹੁਤ ਅੱਛੀ ਦੇ ਰਹੀ ਹੈ, ਪਰ ਜੇ ਸਹੂਲਤਾਂ ਦੀ ਗੱਲ ਪਿੱਛੇ ਕੋਈ ਸਾਡੇ ਤੋਂ ਦੂਰ ਹਟੂਗਾ ਤਾਂ ਅਸੀਂ ਉਸ ਕੋਲੋਂ ਵੀ ਅਗਲੇ ਨੂੰ ਪਿਛਾਂ ਨਹੀਂ ਹਟ ਦਿੰਦੇ। ਇਹ ਟੋਟਲ ਸਾਰੀਆਂ ਦੀਆਂ ਸਾਰੀਆਂ ਫੈਸਿਲਿਟੀਜ਼ ਫ੍ਰੀ ਆਫ ਕੋਸਟ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ, ਇਵਨ ਕਿ ਟਰਾਂਸਪੋਰਟੇਸ਼ਨ ਵੀ ਜਿਹੜੀ ਸਾਡੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਅਸੀਂ ਘਰ ਤੋਂ ਲੈ ਕੇ ਆਉਂਦੇ ਹਾਂ ਫ੍ਰੀ ਆਫ ਕੋਸਟ, ਔਰ ਘਰ ਅਸੀਂ ਉਹਨਾਂ ਨੂੰ ਛੱਡ ਕੇ ਆਉਂਦੇ ਹਾਂ। ਸਾਡੀ ਲਾਇਬ੍ਰੇਰੀ ਕੰਮ ਈ ਲੈਬ ਹੈ ਜੀ, ਜਿੱਥੇ ਬੱਚਿਆਂ ਦੇ ਸਟੱਡੀ ਦੇ ਲਈ ਬੁੱਕਸ ਜਿਹੜੀਆਂ ਓਪਨ ਰੈਕਸ ਦੇ ਵਿੱਚ ਅਸੀਂ ਰੱਖੀਆਂ ਹੋਈਆਂ, ਔਰ ਕੋਸ਼ਿਸ਼ ਵੀ ਹੁੰਦੀ ਹੈ ਵੀ ਬੁੱਕਸ ਅਪਡੇਟ ਕਰਦੇ ਰਹੀਏ ਅਸੀਂ ਛੋਟੇ ਬੱਚਿਆਂ ਦੇ ਹਿਸਾਬ ਨਾਲ। ਉੱਥੇ ਨਾਲ ਦੀ ਨਾਲ ਸਾਡੇ ਕੋਲ ਈ ਲੈਬ ਦੀ ਇੰਸਟਾਲੇਸ਼ਨ ਵੀ ਹੈਗੀ ਹੈ, ਗਰੁੱਪ ਲਿਸਨਿੰਗ ਦੇ ਲਈ ਕਿਸੇ ਤਰ੍ਹਾਂ ਦੇ ਵੀ ਬੱਚਿਆਂ ਨੂੰ ਵੀ ਉਹਨਾਂ ਦੀ ਅਸੀਂ ਲੈਂਗੁਏਜ ਦੇ ਉੱਪਰ ਕੰਮ ਕਰਨਾ ਤਾਂ ਮਤਲਬ ਮੇਰੀ ਹੋ ਸਕਦਾ ਮੇਰੀ ਇੰਗਲਿਸ਼ ਨਾ ਚੰਗੀ ਹੋਵੇ ਪਰ ਮੇਰੇ ਸਟਾਫ ਦੇ ਕਿਸੇ ਮੈਂਬਰ ਦਾ ਅੱਛੀ ਉਹਦੀ ਪ੍ਰੋਨਾਂਸੀਏਸ਼ਨ ਹੋ ਸਕਦੀ ਹੈ। ਬੜੀ ਅੱਛੀ ਟੈਕਨੀਕ ਆ, ਡਿਪਾਰਟਮੈਂਟ ਵੱਲੋਂ ਸਾਡੇ ਇਨੀਸ਼ੀਏਟਿਵ ਲਿਆ ਗਿਆ ਸੀਗਾ ਤੇ ਕਾਫੀ ਯੂਜ਼ਫੁਲ ਆ ਸਾਡੇ ਲਈ। ਇਹ ਸਾਰੀਆਂ ਸਹੂਲਤਾਂ ਸੀ ਇੱਥੇ ਬੱਚਿਆਂ ਨੂੰ ਛੋਟੀ-ਛੋਟੀ। ਮੈਨੂੰ ਪਤਾ ਨਹੀਂ ਕਿਵੇਂ ਲੱਗ ਰਿਹਾ ਹੈ ਪ੍ਰਾਈਵੇਟ ਸਕੂਲ ਦੇ ਵਿੱਚ ਇੰਨੀਆਂ ਸਹੂਲਤਾਂ ਨਹੀਂ ਹੋਣਗੀਆਂ ਸ਼ਾਇਦ। ਨਾਲੇ ਬਾਕੀ ਇਹ ਹੈ ਵੀ ਜਿਵੇਂ ਆਹ ਚੀਜ਼ ਦੇਖੋ ਤੁਸੀਂ ਸਕੂਲ ਦੇ ਵਿੱਚ ਹਨਾ, ਜਿਵੇਂ ਆਹ ਹੈੱਡਫੋਨਸ ਵਗੈਰਾ, ਇਹ ਜ਼ਿਆਦਾਤਰ ਆਇਲਸ ਸੈਂਟਰਸ ਦੇ ਵਿੱਚ ਜ਼ਿਆਦਾ ਵਰਤੇ ਜਾਂਦੇ ਨਾ ਲਿਸਨਿੰਗ ਵਗੈਰਾ ਦੇ ਲਈ, ਅਤੇ ਇਹ ਸਾਰੀਆਂ ਚੀਜ਼ਾਂ ਇਹ ਸਕੂਲ ਦੇ ਵਿੱਚ ਇੱਥੇ ਹੈਗੀਆਂ। ਜਿਵੇਂ ਲਾਇਬ੍ਰੇਰੀ ਹੋਣ ਦੇ ਨਾਲ ਨਾਲ ਜਿਵੇਂ ਇਹਨਾਂ ਨੇ ਦੱਸਿਆ ਗਿਆ ਇੱਕ ਲਿਸਨਿੰਗ ਮਤਲਬ ਸੈਂਟਰ ਵੀ ਹੈ। ਬਾਕੀ ਇਹਨਾਂ ਨੂੰ ਰੀਅਲੀ ਐਪਰੀਸ਼ੀਏਟ ਕਰਨਾ ਬਣਦਾ। ਤੁਸੀਂ ਇਹ ਦੇਖੋ ਵੀ ਲਾਇਬ੍ਰੇਰੀ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਤਾਂ ਚਲੋ ਹੁੰਦੀ ਹੈ, ਗਵਰਨਮੈਂਟ ਸਕੂਲ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਣੀਆਂ ਗਵਰਨਮੈਂਟ ਸਕੂਲ ਦੇ ਵਿੱਚ ਉਹ ਵੀ ਬਟ ਇਹ ਵੀ ਹੈ ਨਾ ਨਾਲ ਕੇ ਫਾਜ਼ਿਲਕਾ ਇਲਾਕੇ ਦੇ ਵਿੱਚ ਉਹ ਵੀ ਹੁਣ ਆਪਾਂ ਚੱਲਦੇ ਹਾਂ ਆਫਿਸ ਦੇ ਵਿੱਚ। ਇਹ ਸਕੂਲ ਦਾ ਜਿਹੜਾ ਆਫਿਸ ਹੈ ਤੁਹਾਨੂੰ ਉਹ ਦਿਖਾਉਂਦੇ ਹਾਂ, ਹੋਟਲ ਦਾ ਰੂਮ ਲੱਗ ਸਹੀ ਗੱਲ ਹੈ ਹਾਂਜੀ ਬਿਲਕੁਲ ਜੀ। ਪੰਜਾਬ ਦੇ ਹੀ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦਾ ਇੱਕ ਆਫਿਸ ਹੈ ਜੀ, ਤੇ ਗਵਰਨਮੈਂਟ ਸਕੂਲ ਦੇ ਆਫਿਸ ਤੁਸੀਂ ਇਹ ਦੇਖੋ ਮਤਲਬ ਇਹੋ ਜਿਹੇ ਹੋ ਸਕਦੇ ਜਦਕਿ ਐਂ ਲੱਗਦਾ ਜਿਸ ਤਰ੍ਹਾਂ ਕਿਸੇ ਹੋਟਲ ਦਾ ਮਤਲਬ ਰੂਮ ਹੋਵੇਗਾ, ਸੋਫਿਆਂ ਤੋਂ ਲਾ ਕੇ ਭਾਵੇਂ ਤੁਸੀਂ ਦੇਖ ਲਓ ਭਾਵੇਂ ਪਿਕਸ ਲੱਗੀਆਂ। ਇਹ ਕਿੰਨਾ ਕਿੰਨਾ ਦੀਆਂ ਪਿਕਸ ਲਾਈਆਂ ਹੋਈਆਂ ਜੀ? ਇਹ ਸਰ ਮੈਂ ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਜਿਵੇਂ ਅਸੀਂ 100 ਦਿਨ ਦੇ ਵਿੱਚ ਅਸੀਂ ਉਹਨੂੰ ਮੁਕੰਮਲ ਕੀਤਾ ਸੀ ਅਤੇ ਉਹ ਸਾਰੇ ਸਾਥੀ ਸੀ ਜਿਹਨਾਂ ਨੇ ਮੇਰੇ ਨਾਲ ਡੱਟ ਕੇ ਕੰਮ ਕੀਤਾ ਸੀ, ਬੇਸ਼ੱਕ ਉਹਨਾਂ ਨੇ ਪੇਡ ਕੀਤਾ ਸੀ ਪਰ ਮੈਨੂੰ ਇਹ ਸੀ ਵੀ ਇਹ ਇਹਨਾਂ ਦੀ ਇਹਨਾਂ ਨੇ ਪੇਡ ਸਮਝ ਕੇ ਕੀਤਾ ਨਹੀਂ ਸੀ, ਇਹਨਾਂ ਨੇ ਪੇਡ ਤੋਂ ਵੀ ਵੱਧ ਕੀਤਾ ਸੀ। ਅਤੇ ਫਿਰ ਮੈਂ ਉਹਨਾਂ ਸਾਰਿਆਂ ਦੀਆਂ ਫੋਟੋਜ਼ ਲੈ ਕੇ ਬਾਏ ਨੇਮ ਉਹਨਾਂ ਨੇ ਆਪਦੇ ਵਾਲ ਦੇ ਉੱਪਰ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਕਿਉਂਕਿ ਹੋ ਸਕਦਾ ਅਸੀਂ ਕੱਲ੍ਹ ਨੂੰ ਫਿਰ ਕੋਈ ਨਾ ਕੋਈ ਹੋਰ ਸਕੂਲ ਬਤੌਰ ਚੈਲੇਂਜ ਲੈ ਲਈਏ, ਅਸੀਂ ਅੱਗੇ ਮੂਵ ਹੋ ਜਾਈਏ, ਤਾਂ ਘੱਟੋ ਘੱਟ ਇਹ ਸਾਥੀ ਸਾਰਿਆਂ ਨੂੰ ਜ਼ਰੂਰ ਯਾਦ ਰਹਿਣਗੇ। ਕਿਰਤ ਦਾ ਸਤਿਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਨਾ ਮਤਲਬ ਇਹ ਸਕੂਲ ਦੇ ਵਿੱਚ ਜਿਹੜਾ ਹੁਣ ਸਾਨੂੰ ਦਿਖਾਉਣ ਜਾ ਰਹੇ ਆ, ਕਹਿੰਦੇ ਮਤਲਬ ਬੱਚਿਆਂ ਨੂੰ ਆਪਣੇ ਕਲਚਰਲ ਨਾਲ ਜੋੜਨ ਲਈ ਅਤੇ ਇੱਕ ਸੈਟਅਪ ਲਾਇਆ ਗਿਆ, ਮਤਲਬ ਕਿਚਨ ਬਣਾਈ ਗਈ ਹੈ, ਅਤੇ ਜਿਵੇਂ ਆਪਣੇ ਮਤਲਬ ਪੇਂਡੂ ਸੱਭਿਆਚਾਰ ਸੀ ਜਿਹੜਾ ਜਵਾਕ ਉਹਦੇ ਨਾਲ ਜੁੜੇ ਰਹਿਣ, ਵੈਸੇ ਤਾਂ ਫਾਜ਼ਿਲਕਾ ਜਾਂ ਇਸ ਏਰੀਏ ਦੇ ਬੱਚੇ ਵੈਸੇ ਵੀ ਜੁੜੇ ਹੋਏ ਆ, ਅਤੇ ਸਹੀ ਗੱਲ ਮਿਕਸਚਰ ਹੈ, ਮਤਲਬ ਕੋਈ ਐ ਨਹੀਂ ਵੀ ਇਕੱਲਾ ਸਮਾਰਟ ਹੀ ਬਣਾਤਾ, ਮਤਲਬ ਤੁਹਾਡਾ ਸੱਭਿਆਚਾਰ ਕੀ ਉਹਦੇ ਨਾਲ ਵੀ ਜੋੜ ਕੇ ਰੱਖਿਆ ਹੋਇਆ। ਹਾਂਜੀ, ਜਿਹੜਾ ਪੁਰਾਣੀ ਕਿਚਨ ਦਾ ਇੱਕ ਅਸੀਂ ਤਿਆਰ ਕੀਤਾ ਸੀ, ਸਿਰਫ ਇਹਨੂੰ ਤਿਆਰ ਨਹੀਂ ਕੀਤਾ, ਮਤਲਬ ਇਹ ਰੂਟੀਨ ਦੇ ਵਿੱਚ ਸਾਡਾ ਵਰਕਿੰਗ, ਇਹਦੇ 'ਚ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਰੂਟੀਨ 'ਚ ਵਰਕਿੰਗ 'ਚ ਨਹੀਂ ਹੁੰਦੀਆਂ, ਪਰ ਮੋਸਟਲੀ ਸਾਡਾ ਮਿਡ ਡੇ ਮੀਲ ਇੱਥੇ ਹੀ ਬਣਦਾ, ਇੱਥੋਂ ਹੀ ਸਾਡਾ ਬਾਹਰੋਂ ਜਾਂ ਘੰਡੋਲੀ ਤੋਂ ਸਾਡਾ ਡਿਸਟ੍ਰੀਬਿਊਟ ਹੁੰਦਾ ਇੱਥੋਂ, ਔਰ ਰੂਟੀਨ ਦੇ ਵਿੱਚ ਅਸੀਂ ਇਹਨੂੰ ਵਰਤਦੇ ਹਾਂ। ਕੋਸ਼ਿਸ਼ ਇਹ ਸੀ ਵੀ ਜਿੱਥੇ ਸਾਰਾ ਕੁਛ ਇੰਨਾ ਹਾਈਟੈਕ ਕਰ ਰਹੇ ਹਾਂ ਉੱਥੇ ਥੋੜ੍ਹਾ ਜਿਹਾ ਵਿਰਾਸਤ ਆਪਦੀ ਜਿਹੜੀ ਉਹਨੂੰ ਨਾ ਭੁੱਲੀਏ, ਉਹਦੇ ਲੋਕਾਂ ਨੂੰ ਨਾਲ ਜੋੜ ਕੇ ਰੱਖੀਏ,
ਉਹਦੇ ਰਿਲੇਟਡ ਹਾਲੇ ਵੀ ਕੋਈ ਛੋਟੇ ਮੋਟੇ ਉਪਰਾਲੇ ਇਸ ਤੋਂ ਬਾਅਦ ਵੀ ਤੁਹਾਨੂੰ ਕਿਸੇ ਵਿਜ਼ਿਟ ਕਰਾਵਾਂਗੇ ਇੱਕ ਮਿਊਜ਼ੀਅਮ ਵੀ ਛੋਟਾ ਜਿਹਾ ਤਿਆਰ ਕਰ ਰਹੇ ਹਾਂ ਉਹਦੇ ਲਈ ਸਮਾਨ ਇਕੱਠਾ ਕੀਤਾ ਜਾ ਰਿਹਾ ਕਿਉਂਕਿ ਜੜਾਂ ਨਾਲ ਜੁੜੇ ਰਹਿਣਾ ਹੀ ਬਿਲਕੁਲ ਕਿਉਂਕਿ ਜਿਵੇਂ ਤੁਸੀਂ ਗੱਲ ਕਰਦੇ ਹੋ ਸਾਡੇ ਏਰੀਏ ਦੀ ਅਸੀਂ ਦੇਖੋ ਅਸੀਂ ਇਹਨੂੰ ਪਛੜਿਆ ਨਹੀਂ ਗਿਣਦੇ ਅਸੀਂ ਹਾਲੇ ਤੀਕਰ ਵੀ ਆਪਦਾ ਵਿਰਸਾ ਸੰਭਾਲਿਆ ਹੋਇਆ ਤਾਂ ਤਕਨੀਕ ਦੀ ਦੌੜ ਦੇ ਵਿੱਚ ਪੁਰਾਣਾ ਕੁਛ ਭੁੱਲੇ ਨਹੀਂ ਹੈ ਉਹੀ ਕੋਸ਼ਿਸ਼ ਹੈ ਕਿ ਨਾਲ ਨਾਲ ਜਿੱਥੇ ਤਕਨੀਕ ਦਾ ਜ਼ੋਰ ਆ ਉੱਥੇ ਅਸੀਂ ਨਾਲ ਆਪਦਾ ਥੋੜ੍ਹਾ ਬਹੁਤਾ ਹੋਰ ਲੋਕ ਬੱਚਿਆਂ ਨੂੰ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਇਹ ਸਾਡਾ ਪ੍ਰੀ ਪ੍ਰਾਇਮਰੀ ਸੈਕਸ਼ਨ ਹੈ ਜੋ ਪਿਛਲੇ ਸਮੇਂ ਆਪਣੇ ਡਿਪਾਰਟਮੈਂਟ ਵੱਲੋਂ ਸ਼ੁਰੂ ਹੋਇਆ ਸੀ ਕਿ ਛੋਟੇ ਬੱਚਿਆਂ ਨੂੰ ਲੈ ਕੇ ਉਹਨਾਂ ਦੀ ਐਡਮਿਸ਼ਨਾਂ ਦਾ ਚੱਲਿਆ ਸੀ ਨਾਲ ਹੀ ਵਿਭਾਗ ਵੱਲੋਂ ਸਮੇਂ ਸਮੇਂ 'ਤੇ ਇਸ ਵਾਰੀ ਗ੍ਰਾਂਟਾਂ ਦਿੱਤੀਆਂ ਗਈਆਂ ਉਹਨੂੰ ਸੈਟਅਪ ਕੀਤਾ ਜਿੱਥੇ ਵਿਭਾਗ ਨੇ ਕਿਹਾ ਸੀ ਕਰਨਾ ਅਸੀਂ ਉਹਨੂੰ ਅਲੱਗ ਅਲੱਗ ਸੈਕਸ਼ਨ ਵੰਡਤਾ ਨਰਸਰੀ ਯਾਨੀ ਕਿ ਕਰੱਚ ਐਲ ਕੇ ਜੀ ਯੂ ਕੇ ਜੀ 'ਚ ਇਹ ਸਾਡਾ ਐਲ ਕੇ ਜੀ ਦਾ ਸੈਕਸ਼ਨ ਹੈ ਜਿੱਥੇ ਫਰਨੀਚਰ ਹੈ ਬੱਚੇ ਬੈਠ ਕੇ ਆਪਦੀ ਸਟੱਡੀ ਕਰਦੇ ਹੈ ਨਾਲ ਹੀ ਉਹਨਾਂ ਦਾ ਐਕਟੀਵਿਟੀਜ਼ ਪੋਰਸ਼ਨ ਵੀ ਹੈ ਦੂਸਰਾ ਬੱਚਿਆਂ ਨੂੰ ਨਾਲ ਦੇ ਜੋੜਨ ਲਈ ਹਰ ਰੂਮ ਵਿੱਚ ਜਿਸ ਤਰ੍ਹਾਂ ਪਹਿਲੇ ਵੀ ਸਰ ਨੇ ਗੱਲ ਕੀਤੀ ਕਿ ਐਲ ਈ ਡੀ ਸਾਡੇ ਜਿੱਥੇ ਜਦੋਂ ਆਪਦਾ ਉਹ ਕੰਮ ਕਰ ਲੈਂਦਾ ਉਹਨਾਂ ਨੂੰ ਐਕਟੀਵਿਟੀਜ਼ ਉਹਨਾਂ ਦੀ ਪੁਆਇੰਟਸ ਵਗੈਰਾ ਜਾਂ ਕੁਛ ਵੀ ਕਲਚਰਲ ਐਕਟੀਵਿਟੀਜ਼ ਉਹਦੇ 'ਚ ਉਹਨਾਂ ਨੂੰ ਦਿਖਾ ਕੇ ਐਂਟਰਟੇਨ ਵੀ ਕੀਤਾ ਜਾਂਦਾ ਹੈ ਜਿਹੜੀ ਬੱਚਾ ਬਾਈ ਚਾਂਸ ਜਿਵੇਂ ਛੋਟੇ ਹੁੰਦੇ ਆ ਥੱਕ ਗਿਆ ਜਾਂ ਨੀਂਦ ਆ ਗਈ ਹੈ ਤਾਂ ਉਹਦੇ ਲਈ ਸੈਟਅਪ ਹੈ ਵੀ ਅਗਲਾ ਆਰਾਮ ਨਾਲ ਆਪਦਾ ਸੋ ਜਾਵੇ ਉੱਥੇ ਅਤੇ ਨਹੀਂ ਤਾਂ ਆਪਦਾ ਉਹਦੇ ਖੇਡਣ ਲਈ ਟੋਇਸ ਵਗੈਰਾ ਹੈ ਆਪਦਾ ਉਸ ਸਾਈਡ 'ਤੇ ਇੱਕ ਅਲੱਗ ਪੋਰਸ਼ਨ ਬਣਾਤਾ ਬਾਕੀ ਚੀਜ਼ਾਂ ਦੇ ਨਾਲ ਨਾਲ ਨਾ ਇੱਥੇ ਮਤਲਬ ਖੇਤੀ ਨਾਲ ਵੀ ਮੈਨੂੰ ਲੱਗਦਾ ਜੋੜਿਆ ਗਿਆ ਹੈਗਾ ਸਕੂਲ 'ਚ ਜਿਵੇਂ ਜਵਾਕਾਂ ਨੂੰ ਦੱਸਣ ਲਈ ਕਿ ਆਪਣੇ ਜਿਵੇਂ ਪੁਰਾਣੇ ਜਿਹੜੇ ਸੰਦ ਹੁੰਦੇ ਸੀਗੇ ਉਹ ਕਿਹੜੇ ਕਿਹੜੇ ਸੀਗੇ ਪਹਿਚਾਣ ਹਾਂ ਇਹੀ ਹੈ ਨਾ ਜੀ ਇਹਦਾ ਮਤਲਬ ਬਿਲਕੁਲ ਜਿਵੇਂ ਉੱਥੇ ਕਿਚਨ ਦੇ ਵਿੱਚ ਐਫਰਟ ਸੀ ਉਸੇ ਤਰ੍ਹਾਂ ਦੇ ਇੱਥੇ ਇਹ ਹਾਲੇ ਸਾਡਾ ਮਤਲਬ ਕਾਫੀ ਦੇਰ ਤੋਂ ਹਾਲੇ ਅੰਡਰ ਪ੍ਰੋਗਰੈਸ ਆ ਕਿਉਂਕਿ ਇਹਦੇ ਲਈ ਸਮਾਨ ਅਸੀਂ ਮੁੱਲ ਨਹੀਂ ਲੈਣਾ ਚਾਹੁੰਦੇ ਜਿਹੜੀ ਜਿਹੜੀ ਚੀਜ਼ ਸਾਨੂੰ ਮਿਲ ਰਹੀ ਆ ਉਹ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਇੱਕ ਮਿਊਜ਼ੀਅਮ ਤੌਰ 'ਤੇ ਅਸੀਂ ਇਹਨੂੰ ਤਿਆਰ ਕਰ ਰਹੇ ਹਾਂ ਟਾਈਮ ਸ਼ਾਇਦ ਇਹਨੂੰ ਹੋਰ ਵੀ ਲੱਗ ਜੂਗਾ ਪਰ ਜਿਵੇਂ ਜਿਵੇਂ ਸਾਨੂੰ ਕੋਈ ਚੀਜ਼ਾਂ ਮਿਲ ਰਹੀਆਂ ਜਿਹੜੀਆਂ ਜਿਹੜੀਆਂ ਸੀਗੀਆਂ ਉਹ ਅਸੀਂ ਇਕੱਠੀਆਂ ਕਰ ਰਹੇ ਹਾਂ ਹੌਲੀ ਥੋੜ੍ਹੀ ਮੋਟੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਜਿਵੇਂ ਮਿਲਣਗੀਆਂ ਇਹਨੂੰ ਪ੍ਰੋਪਰ ਅਸੀਂ ਪੁਰਾਣਾ ਜਿਹੜਾ ਸਾਡੇ ਵਿਰਸੇ ਦੇ ਨਾਲ ਜੋੜਿਆ ਇੱਕ ਪਾਸੇ ਸਾਡੇ ਕੋਲ ਜੋੜਨਾ ਐਕਸ ਤੋਂ ਸ਼ੋਅ ਕਰਨ ਜਾ ਰਹੇ ਹਾਂ ਜਿੱਥੇ ਉਹ ਹਾਈਟੈਕ ਹੋਊਗਾ ਬਿਲਕੁਲ ਉਹਦੇ ਬਿਲਕੁਲ ਨਾਲ ਜਿਹੜਾ ਸਾਡਾ ਪੁਰਾਣਾ ਦੇਸੀ ਆਈ ਤੋਂ 50 ਸਾਲ ਪਹਿਲਾਂ ਦੇ ਪੰਜਾਬ ਦਾ ਉਹ ਰੰਗ ਵਿਖਾਵਾਂਗੇ ਤੁਹਾਨੂੰ ਐਕਸਰਸਾਈਜ਼ ਦੇ ਲਈ ਇਹ ਮਤਲਬ ਨਾਲ ਨਾਲ ਫਿਜ਼ੀਕਲੀ ਵੀ ਫਿੱਟ ਰਹਿਣ ਸਟੱਡੀ ਦੇ ਨਾਲ ਮੈਂਟਲੀ ਦੇ ਨਾਲ ਨਾਲ ਫਿਜ਼ੀਕਲ ਫਿੱਟ ਹੋਣਾ ਵੀ ਜ਼ਰੂਰੀ ਹੈ ਅਤੇ ਉਹਦੇ ਕਰਕੇ ਮਤਲਬ ਐਕਸਰਸਾਈਜ਼ ਲਈ ਸਾਰਾ ਇਹ ਲਗਾਇਆ ਗਿਆ ਹੈਗਾ ਬੱਚਿਆਂ ਦੇ ਲਈ ਹਾਂਜੀ ਜਿਹੜੀ ਇਹ ਤੁਸੀਂ ਗੱਲ ਕਰ ਰਹੇ ਹੋ ਬਿਲਕੁਲ ਇਹ ਕੋਸ਼ਿਸ਼ ਇਹੀ ਹੈ ਵੀ ਤਾਂ ਬੱਚੇ ਇੰਜੋਏ ਕਰਦੇ ਆ ਨਾਲ ਐਕਸਰਸਾਈਜ਼ ਕਰਦੇ ਆ ਦੇਖੋ ਜਦੋਂ ਅਸੀਂ ਜਿੱਥੇ ਅਸੀਂ ਬੈਠੇ ਹਾਂ ਉੱਥੇ ਸਾਡੇ ਕੋਲ ਬਹੁਤੇ ਕੋਈ ਫੰਡ ਨਹੀਂ ਹੁੰਦੇ ਬਹੁਤ ਜ਼ਿਆਦਾ ਸੋਰਸਿਸ ਨਹੀਂ ਹੁੰਦੇ ਤਾਂ ਫਿਰ ਅੱਗੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਸਾਡੀ ਕੋਸ਼ਿਸ਼ ਇਹੀ ਹੈ ਵੀ ਬੜੇ ਮਿਨੀਮਮ ਖਰਚੇ ਨੇ ਚੀਜ਼ਾਂ ਨੂੰ ਰੀਸਾਈਕਲ ਕਰਕੇ ਅਸੀਂ ਯੂਜ਼ ਕੀਤਾ ਜਿਵੇਂ ਕਾਰਾਂ ਦੇ ਪੁਰਾਣੇ ਸਟੀਅਰਿੰਗ ਲੈ ਲਏ ਉਹ ਮੋਟਰਸਾਈਕਲਾਂ ਦੇ ਟਾਇਰ ਲੈ ਕੇ ਅਸੀਂ ਕੀਤੇ ਹੋਏ ਆ ਤਾਂ ਚੀਜ਼ਾਂ ਕਈ ਵਾਰੀ ਆਪਣੇ ਕੋਲ ਇਹ ਗੱਲ ਆ ਜਾਂਦੀ ਆ ਕਿ ਅਸੀਂ ਸਕੂਲ ਨੂੰ ਡਿਵੈਲਪ ਕਿਵੇਂ ਕਰੀਏ ਸਾਡੇ ਕੋਲ ਫੰਡ ਹੈ ਨਹੀਂ ਹਾਂ ਜੋ ਸਭ ਤੋਂ ਵੱਡੀ ਗੱਲ ਇਹ ਬਸ ਇਹੀ ਹੈ ਜੀ ਕੋਸ਼ਿਸ਼ ਕਰਕੇ ਵੀ ਜਿੱਥੋਂ ਜਿੱਥੋਂ ਵੀ ਪੈਸਾ ਜਿਵੇਂ ਆਪਣੇ ਘਰ ਦੇ ਵਿੱਚ ਆਪਾਂ ਬਚਤ ਕਰਦੇ ਹਾਂ ਉਸੇ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਬਚਤ ਕਰਕੇ ਛੋਟੇ ਛੋਟੇ ਸੋਰਸਿਸ ਜਨਰੇਟ ਕੀਤੇ ਜਾਂਦੇ ਆ ਔਰ ਘੱਟ ਪੈਸੇ ਨਾਲ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਜਿਹੜੀਆਂ ਵੱਡੀ ਗੱਲ ਇਹ ਆ ਬੰਦਾ ਉਦਮ ਕਰਨ ਵਾਲਾ ਹੋਣਾ ਚਾਹੀਦਾ ਆਪਣੇ ਆਪ ਹੀ ਹੱਲ ਬਣਦਾ ਰਾਹ ਬਣਦਾ ਜਾਂਦਾ ਰਾਹ ਬਣ ਜਾਂਦਾ ਤੁਰੋ ਸਹੀ ਇੱਕ ਵਾਰ ਰਾਹ ਆਪਣੇ ਆਪ ਬਣਦੇ ਆ ਮੇਰੇ ਖਿਆਲ ਤੁਸੀਂ ਤੁਰੋ ਸਹੀ ਤਾਂ ਰਾਹ ਬਣਦੇ ਆ ਸ਼ਾਇਦ ਅਸੀਂ ਵੀ ਕਿਤੇ ਕਿਤੇ ਉਹੀ ਕੋਸ਼ਿਸ਼ ਕੀਤੀ ਹੈ ਇੱਥੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਇੱਥੇ ਸਕੂਲ ਦਾ ਇਕੱਲਾ ਸੈਟਅਪ ਹੀ ਇੱਦਾਂ ਨਹੀਂ ਹੈਗਾ ਕਿ ਇਹ ਸਕੂਲ ਸੋਹਣਾ ਜਾਂ ਹੋਰ ਇੱਥੋਂ ਦਾ ਰਿਜ਼ਲਟ ਵੀ ਬਹੁਤ ਵਧੀਆ ਅਤੇ ਜਿਹੜਾ ਹੁਣ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਇੱਥੋਂ ਦੇ ਸਕੂਲ ਦੇ ਬੱਚੇ ਕਿਵੇਂ ਕਿਵੇਂ ਮੈਰਿਟਸ ਦੇ ਵਿੱਚ ਆਏ ਆ ਕਿਵੇਂ ਉਹ ਉਹਨਾਂ ਬਾਰੇ ਹੁਣ ਆਪਾਂ ਨੂੰ ਸਰ ਦੱਸੋ ਜਿਵੇਂ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਸਕੂਲਾਂ ਦੇ ਸੈਟਅਪ ਦੀ ਗੱਲ ਹੁੰਦੀ ਹੈ ਤਾਂ ਮੋਸਟਲੀ ਜਿਹੜੇ ਸਾਡੇ ਚਾਹੁਣ ਵਾਲੇ ਹੁੰਦੇ ਆ ਸਾਡੇ ਵਿਊਅਰਸ ਹੁੰਦੇ ਆ ਦਰਸ਼ਕ ਹੁੰਦੇ ਆ ਉਹਨਾਂ ਦਾ ਹਮੇਸ਼ਾ ਇਹ ਸਵਾਲ ਹੁੰਦਾ ਵੀ ਇਕੱਲੇ ਸੋਹਣੇ ਸਕੂਲ ਦਾ ਕੀ ਮਤਲਬ ਸਾਨੂੰ ਦੱਸੋ ਬੱਚਿਆਂ ਦੀ ਪੜ੍ਹਾਈ ਦਾ ਲੈਵਲ ਕੀ ਆ ਹਾਲਾਂਕਿ ਐਜੂਕੇਸ਼ਨ ਜਿਹੜੀ ਹੈ ਰਾਤੋ ਰਾਤ ਕਵਰ ਹੋਣ ਵਾਲਾ ਪ੍ਰੋਸੈਸ ਨਹੀਂ ਹੁੰਦਾ ਇਹ ਬਹੁਤ ਲੰਮਾ ਚੌੜਾ ਅਤੇ ਟਾਈਮ ਲੱਗਦਾ ਆਪਾਂ ਨੂੰ ਪਰ ਫਿਰ ਵੀ ਜਿੰਨੀ ਕੋਸ਼ਿਸ਼ ਅਸੀਂ ਕੀਤੀ ਹੈ ਤੁਹਾਡੇ ਸਾਹਮਣੇ 2019-20 ਦੇ ਸੈਸ਼ਨ ਦੇ ਵਿੱਚ ਜਦੋਂ ਪਹਿਲਾ ਸਾਲ ਹੀ ਸਾਡਾ ਉਦੋਂ ਦੇ ਸਾਡੇ ਬੱਚਿਆਂ ਦੇ ਜਿੰਨੇ ਕੁ ਬੱਚਿਆਂ ਦੇ ਪਿਛਲਾ ਲੈਵਲ ਸਾਡੇ ਡਿਸਟ੍ਰਿਕਟ ਲੈਵਲ 'ਤੇ ਜਾਂ ਬਲੋਕ ਲੈਵਲ 'ਤੇ ਬੱਚਿਆਂ ਨੇ ਪਿਛਲਾ ਹਾਸਲ ਕੀਤੀਆਂ ਇਹ ਸਾਰੀਆਂ ਦੀ ਸਾਰੀਆਂ ਅਸੀਂ ਇੱਕ ਬੱਚਿਆਂ ਨੂੰ ਪ੍ਰੋਪਰ ਆਨਰ ਅਵਾਰਡ 2019-20 ਦਾ ਦਿੱਤਾ ਹੋਇਆ ਐਜ਼ ਇਟ ਨੈਕਸਟ ਜਿਹੜਾ ਸੀਗਾ ਅਗਲੇ ਸਾਲ ਦੇ ਵਿੱਚ 2020-21 ਦਾ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਸੀਗੇ ਵਿੱਦਿਅਕ ਮੁਕਾਬਲੇ ਕਰਾਏ ਗਏ ਸੀਗੇ ਉਹਦੇ ਸਾਡੇ ਬੱਚਿਆਂ ਨੇ ਪੂਰੇ ਪੰਜਾਬ ਲੈਵਲ 'ਤੇ ਪੋਜੀਸ਼ਨਾਂ ਹਾਸਲ ਕੀਤੀਆਂ ਹੋਈਆਂ ਤਾਂ ਇਹ ਉਹ ਸਾਰੀਆਂ ਦੀ ਸਾਰੀਆਂ ਪੋਜੀਸ਼ਨਾਂ ਦਾ ਬੱਚਿਆਂ ਦਾ ਸੈਟਅਪ ਇੱਕ ਸਾਲ ਦੇ ਵਿੱਚ ਜਿਹੜਾ ਹੋਇਆ ਲੱਗਿਆ ਹੋਇਆ ਤਾਂ ਹਾਲਾਂਕਿ ਬਹੁਤ ਸ਼ਾਰਟ ਟਾਈਮ ਆ ਪਰ ਫਿਰ ਵੀ ਜਿੰਨੀ ਛੇਤੀ ਬੱਚਿਆਂ ਨੇ ਮਿਹਨਤ ਕੀਤੀ ਸਾਡੀ ਟੀਮ ਨੇ ਆਪਦੇ ਉਪਰਾਲੇ ਕੀਤੇ ਆ ਤਾਂ ਰਿਜ਼ਲਟ ਬਹੁਤ ਸੋਹਣੇ
ਤੇ ਵੈਸੇ ਕਹਿੰਦੇ ਵੀ ਪ੍ਰਾਇਮਰੀ ਸਕੂਲਾਂ 'ਚ ਮਤਲਬ ਇਹ ਸਟੇਜ ਦਾ ਸਿਸਟਮ ਐਵੇਂ ਦਾ ਹੁੰਦਾ ਨਹੀਂ ਹੈਗਾ, ਪਰ ਇਹਨਾਂ ਨੇ ਮਤਲਬ ਬਣਾਇਆ ਹੋਇਆ ਕਿਉਂਕਿ ਕਹਿੰਦੇ ਆ ਵੀ ਬੱਚਿਆਂ ਦਾ ਹੌਸਲਾ ਖੁੱਲਦਾ ਅਤੇ ਛੋਟੇ ਮੋਟੇ ਪ੍ਰੋਗਰਾਮ ਇਸ ਸਕੂਲ 'ਚ ਅਸੀਂ ਕਰਵਾਉਂਦੇ ਰਹਿੰਦੇ ਹਾਂ। ਇੱਥੇ ਬਈ ਆਡੀਟੋਰੀਅਮ ਵੀ ਬਣਿਆ ਹੋਇਆ ਜਿਵੇਂ ਕਿ ਅਸੀਂ ਯੂਨੀਵਰਸਿਟੀਜ਼ ਵਗੈਰਾ 'ਚ ਦੇਖਿਆ ਸੀਗਾ। ਸਾਡੇ ਵੈਸੇ ਮੈਨੂੰ ਮਤਲਬ ਉਮੀਦ ਨਹੀਂ ਸੀ ਵੀ ਗਵਰਨਮੈਂਟ ਸਕੂਲ 'ਚ ਇਸ ਤਰ੍ਹਾਂ ਦਾ ਆਡੀਟੋਰੀਅਮ ਹੈ, ਕਿਉਂਕਿ ਅਸੀਂ ਯੂਨੀਵਰਸਿਟੀ 'ਚ ਪੜ੍ਹੇ ਹਾਂ ਅਤੇ ਉੱਥੇ ਜਾ ਕੇ ਦੇਖਿਆ ਮਤਲਬ ਇਸ ਤਰ੍ਹਾਂ ਦੇ ਆਡੀਟੋਰੀਅਮ ਹੁੰਦੇ ਆ, ਉਸ ਤੋਂ ਪਹਿਲਾਂ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਸੀਗਾ। ਬਿਲਕੁਲ ਜੀ, ਸਕੂਲ ਦੇ ਵਿੱਚ ਥੋੜ੍ਹਾ ਜਿਹਾ ਲੱਗਦਾ ਵੀ ਪ੍ਰਾਇਮਰੀ ਸਕੂਲ ਦੇ ਵਿੱਚ ਆਡੀਟੋਰੀਅਮ ਦੇ ਹਰੇਕ ਬੰਦਾ ਇੱਕ ਵਾਰੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ, ਔਰ ਮੈਂ ਦਾਅਵਾ ਤਾਂ ਨਹੀਂ ਕਰਦਾ ਪਰ ਉਮੀਦ ਆ ਮੇਰੇ ਖਿਆਲ ਦੇ ਵਿੱਚ ਪੰਜਾਬ ਦਾ ਇਕਲੌਤਾ ਪ੍ਰਾਇਮਰੀ ਸਕੂਲ ਆ ਜਿਹਦੇ ਕੋਲ ਆਪਣਾ ਆਡੀਟੋਰੀਅਮ ਆ। ਔਰ ਵਾਕਿਆ ਹੀ ਇਹਨਾਂ ਚੀਜ਼ਾਂ ਜਦੋਂ ਇਹ ਚੀਜ਼ਾਂ ਸੁਣਦੇ ਸੀ ਵੀ ਯੂਨੀਵਰਸਿਟੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਤਾਂ ਸਕੂਲ ਦੇ ਵਿੱਚ ਕੋਸ਼ਿਸ਼ ਕੀਤੀ ਔਰ ਵਾਕਿਆ ਇਹਦਾ ਫਾਇਦਾ ਜਿਹੜਾ ਸਾਡੇ ਸਾਹਮਣੇ ਆਇਆ ਜੋ ਬੱਚਿਆਂ ਦਾ ਇੰਟਰਸਟ ਇਹਦੇ 'ਚ ਹੁੰਦਾ ਹੈ ਜਾਂ ਬੱਚਿਆਂ ਦਾ ਫੋਕਸ ਜਿਹੜਾ ਲਰਨਿੰਗ ਵੇਲੇ ਇੱਥੇ ਹੁੰਦਾ ਹੈ ਔਰ ਜੋ ਬੱਚੇ ਇੰਜੋਏ ਕਰਦੇ ਇਸ ਚੀਜ਼ ਨੂੰ ਉਹ ਸਾਡੇ ਲਈ ਉਹ ਸਾਨੂੰ ਇੱਕ ਸਕੂਨ ਦਿੰਦਾ। ਹਾਂਜੀ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਜਿਵੇਂ ਜਿਵੇਂ ਆਪਾਂ ਪਿੰਡ ਜਾਵਾਂਗੇ ਸ਼ਾਇਦ ਕੁਛ ਘਰਾਂ 'ਚੋਂ ਤੁਸੀਂ ਹੋ ਕੇ ਵੀ ਆਏ ਹੋ, ਜਿਹੜੇ ਹਾਲਾਤਾਂ 'ਚੋਂ ਬੱਚੇ ਉੱਠ ਕੇ ਆਉਂਦੇ ਆ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਇਹ ਚੀਜ਼ਾਂ ਐਕਸਪੀਰੀਅੰਸ ਕਰਾਉਣੀਆਂ ਸਾਨੂੰ ਆਪ ਨੂੰ ਇੱਕ ਕਾਫੀ ਸਕੂਨ ਹੁੰਦਾ ਉਹਦਾ ਵੀ ਅਸੀਂ ਉਹਨਾਂ ਬੱਚਿਆਂ ਨੂੰ ਇਹ ਸਹੂਲਤਾਂ ਦੇਣ 'ਚ ਰਲ ਮਿਲ ਕੇ ਸਾਰਿਆਂ ਨੇ ਕਾਮਯਾਬ ਹੋਏ ਹਾਂ, ਜਿਹੜੇ ਕਿ ਲਾਈਫ ਟਾਈਮ ਐਕਸਪੀਰੀਅੰਸ ਉਹਨਾਂ ਬੱਚਿਆਂ ਦੇ ਰਹਿਣਗੇ। ਇਹ ਚੇਅਰਸ ਵਗੈਰਾ ਦਾ ਮਤਲਬ ਕਿੱਥੋਂ ਲਿਆਂਦੀਆਂ ਤੇ ਬਜਟ ਜਿਵੇਂ ਤੁਸੀਂ? ਹਾਂ, ਐਕਚੁਅਲ ਕੀ ਹੈ ਜੀ, ਇਹ ਪ੍ਰੋਪਰ ਕੋਈ ਡਿਪਾਰਟਮੈਂਟਲ ਦਾ ਆਡੀਟੋਰੀਅਮ ਨਹੀਂ ਸੀਗਾ, ਇਹ ਸਾਡੀ ਹੀ ਕ੍ਰੀਏਸ਼ਨ ਸੀਗੀ ਵੀ ਸਾਨੂੰ ਲੱਗਿਆ ਵੀ ਇੱਕ ਸਧਾਰਨ ਕਮਰੇ ਦੀ ਬਜਾਏ ਅਸੀਂ ਇਹਨੂੰ ਇਸ ਤਰ੍ਹਾਂ ਤਿਆਰ ਕਰੀਏ। ਫਿਰ ਜਦੋਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਕੁਛ ਚੀਜ਼ਾਂ ਨੂੰ ਅਸੀਂ ਰੀਸਾਈਕਲ ਲਈ, ਸਾਡੇ ਕੋਲ ਬਜਟ ਇੰਨਾ ਨਹੀਂ ਸੀ, ਤਾਂ ਫਿਰ ਅਸੀਂ ਮਰਸੀਡੀਜ਼ ਬੱਸਾਂ ਦੀਆਂ ਜਿਹੜੀਆਂ ਸੀਗੀਆਂ ਸੀਟਾਂ ਅਸੀਂ ਉਹ ਪਰਚੇਜ਼ ਕਰਕੇ ਉਹਨਾਂ ਨੂੰ ਤਿਆਰ ਕਰਾ ਕੇ ਅਤੇ ਇੱਕ ਪ੍ਰੋਪਰ ਇੱਕ ਇੱਥੇ ਦੁਕਾਨਦਾਰ ਨਾਲ ਉਹਨਾਂ ਨੇ ਸਾਨੂੰ ਲੈ ਕੇ ਦਿੱਤੀਆਂ, ਉਹਨਾਂ ਨੇ ਸਾਰਾ ਸੈਟਅਪ ਕੀਤਾ, ਉਹਨਾਂ ਨੇ ਸਾਰੀਆਂ ਸਾਨੂੰ ਇਹ ਸੈੱਟ ਕਰਕੇ ਦਿੱਤੀਆਂ ਤਾਂ ਬਿਲਕੁਲ ਉਹਨਾਂ ਨੇ ਕਾਫੀ ਸਾਨੂੰ ਠੀਕ ਵਾਜਬ ਰੇਟ ਦੇ ਵਿੱਚ ਇਹ ਚੀਜ਼ਾਂ ਤਿਆਰ ਹੋ ਗਈਆਂ ਅਤੇ ਤਾਂ ਹੀ ਅਸੀਂ ਇਹ ਕਰਨ 'ਚ ਕਾਮਯਾਬ ਹੋ ਪਾਏ, ਨਹੀਂ ਤਾਂ ਅਦਰਵਾਈਜ਼ ਬੜੇ ਥੋੜ੍ਹੇ ਫੰਡ ਦੇ ਵਿੱਚ ਇੰਨਾ ਸੋਹਣਾ ਆਡੀਟੋਰੀਅਮ ਤਿਆਰ ਕਰਨਾ ਸਾਡੇ ਲਈ ਸੌਖਾ ਨਹੀਂ ਸੀ ਕਦੇ ਵੀ। ਉੱਧਰੋਂ ਬੱਚਾ ਜਦੋਂ ਘਰੋਂ ਚੱਲ ਕੇ ਆਉਂਦਾ ਤਾਂ ਸਾਡੀ ਕੋਸ਼ਿਸ਼ ਆ ਕਿ ਥੋੜ੍ਹੇ ਜਿਹੇ ਉਸ ਤਰ੍ਹਾਂ ਦੇ ਮੈਸੇਜ ਜਿਹੜੇ ਸਕੂਲ ਦੇ ਰਿਲੇਟਡ ਬੱਚੇ ਦੀਆਂ ਮੋਰਲ ਵੈਲਿਊਜ਼ ਡਿਵੈਲਪ ਕਰਨ, ਇਹ ਸਾਰੇ ਦੇ ਸਾਰੇ ਮੈਸੇਜ ਉਸ ਸਾਈਡ ਤੋਂ ਆ। ਜਦੋਂ ਛੁੱਟੀ ਤੋਂ ਬਾਅਦ ਬੱਚਾ ਘਰ ਜਾਊਗਾ ਤਾਂ ਉਦੋਂ ਉਹਦੇ ਮੈਸੇਜ ਇਸ ਤਰ੍ਹਾਂ ਦੇ ਹੋਣਗੇ ਵੀ ਜਿਹੜਾ ਬੱਚਾ ਪੜ੍ਹੂਗਾ ਚਲੋ ਜਿੰਨੇ ਪੜ੍ਹ ਲੈਣਗੇ ਘੱਟੋ ਘੱਟ ਉਹਨਾਂ ਦੇ ਇਹਦਾ ਅਸਰ ਹੋਊਗਾ, ਤਾਂ ਉਹਨਾਂ ਦੀਆਂ ਆਦਤਾਂ ਚੰਗੀਆਂ ਰਹਿਣਗੀਆਂ, ਉਹਨਾਂ ਦੇ ਵਿੱਚੋਂ ਮੋਰਲ ਵੈਲਿਊਜ਼ ਡਿਵੈਲਪ ਹੋਣਗੀਆਂ। ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ, ਆਉਂਦੀ ਵਾਰੀ ਹੋਰ ਮੈਸੇਜ ਹੈਗੇ ਆ, ਜਾਂਦੀ ਵਾਰੀ ਹੋਰ ਮੈਸੇਜ ਹੈਗਾ, ਪਰ ਦੋਨੋਂ ਦੇ ਦੋਨੋਂ ਜਿਹੜੇ ਉਹ ਬੱਚੇ ਨੂੰ ਬੱਚੇ ਦੇ ਡਿਵੈਲਪਮੈਂਟ ਦੇ ਲਈ ਕੰਮ ਆਉਂਦੇ ਆ, ਔਰ ਬੜੀ ਈਜ਼ੀ ਵਾਈਡਿੰਗ ਦੇ ਵਿੱਚ ਅਸੀਂ ਉਹ ਕਾਰਟੂਨ ਨਾਲ ਲਾ ਕੇ ਬੱਚਿਆਂ ਦੇ ਇੰਟਰਸਟ ਦੇ ਲਈ ਬਣਾਏ ਹੋਏ ਜੀ। ਸਕੂਲ ਦੇ ਬਾਹਰ ਹੀ ਨਾ ਇੱਧਰ ਇੱਕ ਬਾਬਿਆਂ ਦੀ ਢਾਣੀ ਹੈ ਅਤੇ ਪਿੰਡ ਦੇ ਕੁਛ ਲੋਕ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਇਹਨਾਂ ਤੋਂ ਸਕੂਲ ਬਾਰੇ ਪੁੱਛਦੇ ਹਾਂ ਕਿ ਇਹਨਾਂ ਦਾ ਸਕੂਲ ਪ੍ਰਤੀ ਮਤਲਬ ਕੀ ਵਿਊ ਹੈਗਾ, ਕਿਵੇਂ ਦੇਖਦੇ ਆ ਸਕੂਲ ਨੂੰ। ਸਹੀ ਗੱਲ ਹੈ, ਪਿੰਡ ਦੇ ਬੰਦੇ ਹੀ ਅਸਲ ਸੱਚ ਦੱਸ ਸਕਦੇ ਨੇ ਕਿ ਮਤਲਬ ਇਹ ਸਕੂਲ ਨੂੰ ਕਿਵੇਂ ਮਤਲਬ ਇਹਨਾਂ ਦੇ ਬੱਚਿਆਂ ਦਾ ਜਾਂ ਇਹਨਾਂ ਦੇ ਫਿਊਚਰ ਪ੍ਰਤੀ ਕਿਵੇਂ ਦੇਖਦੇ ਆ। ਬੜੇ ਮਸਤ ਮੋਲੇ ਲੋਕ ਆ ਇੱਥੋਂ ਦੇ, ਤੇ ਕੋਈ ਪਰਵਾਹ ਨਹੀਂ ਵੀ ਕੈਮਰਾ ਚੱਲ ਰਿਹਾ, ਦੇਖੋ ਮਸਤ ਨੇ ਪੂਰੇ ਅੱਛਾ ਜੀ, ਅਸੀਂ ਨਾ ਤੁਹਾਡੇ ਮਤਲਬ ਸਕੂਲ ਬਾਰੇ ਪੁੱਛਣਾ ਸੀਗਾ ਕਿ ਤੁਹਾਡਾ ਸਕੂਲ ਸਾਨੂੰ ਮਤਲਬ ਪੂਰੇ ਫਾਜ਼ਿਲਕਾ ਤੋਂ ਕਿ ਪੂਰੇ ਪੰਜਾਬ 'ਚ ਸਾਡੇ ਉੱਧਰ ਵੀ ਬਰਨਾਲੇ ਪਟਿਆਲੇ ਕਨੀ ਇਹੋ ਜਿਹੇ ਸਕੂਲ ਘੱਟ ਮਿਲਦੇ ਆ, ਕਿਵੇਂ ਦੇਖਦੇ ਹੋ ਮਤਲਬ ਇਹ ਸਕੂਲ ਨੂੰ ਕਿਵੇਂ ਤੁਹਾਨੂੰ? ਪਹਿਲਾਂ ਬਜ਼ੁਰਗ ਟੱਪ ਤੋਂ ਨਹੀਂ ਧੋਕਾ ਤਾਂ ਕਹਿੰਦੇ ਹੈਗਾ ਬੁੜੀਓ ਆ ਗਿਓ ਪੜੋ ਸੇਮ ਨਾਲ ਹੀ ਮੈਂ ਬੇ ਬੱਚਾ ਹੈ ਜੇਕਾ ਮਾਰੇ ਪਗਾਂ ਘਾਟ ਲਗਾਵੇ ਅੱਛਾ ਬੋਲੇ ਜੀ ਕੇ ਗਏ ਬਤਲਾਵੇ ਜੋ ਵੀ ਕੰਮ ਕਰੇ ਬੇ ਅੱਛੋ ਕਰੇ ਟਾਈਮ ਸਿਰ ਸਕੂਲ ਆਵੇ ਟਾਈਮ ਸਿਰ ਆਪ ਘਰੇ ਜਾਵੇ ਨਾ ਗਲੀਆਂ ਮੈਂ ਫਾਪੇ। ਇਹਨਾਂ ਦੀ ਬਾਈ ਕਈਆਂ ਨੂੰ ਭਾਸ਼ਾ ਮਤਲਬ ਬਾਗੜੀ ਚ ਇਹਨਾਂ ਗੱਲ ਕੀਤੀ ਸਮਝ ਨਹੀਂ ਆਈ ਹੁਣ, ਇਹਨਾਂ ਨੇ ਇਹ ਕਿਹਾ ਵੀ ਪੈਰੀਆਂ ਹੱਥ ਲਾਉਂਦੇ ਆ ਹੁਣ ਤੁਹਾਡੇ, ਪਹਿਲਾਂ ਤੁਹਾਨੂੰ ਬੁੜੇ ਤੋਂ ਬਿਨਾਂ ਨਹੀਂ ਬੋਲਦੇ ਹਨਾ, ਹੁਣ ਜਦੋਂ ਦਾ ਸਕੂਲ ਮਤਲਬ ਵਧੀਆ ਬਣਿਆ ਤੁਹਾਡਾ ਆਦਰ ਸਤਿਕਾਰ ਕਰਦੇ ਆ, ਤੁਹਾਨੂੰ ਬੱਚੇ ਮਤਲਬ ਪਿਆਰ ਨਾਲ ਬੁਲਾਉਂਦੇ ਆ ਜਾਂ ਮਾਣ ਦਿੰਦੇ ਆ? ਮਾਣ ਦਿੰਦੇ ਆ, ਪੈਰਾਂ ਨੂੰ ਹੱਥ ਲਾਉਂਦੇ ਆ, ਬਜ਼ੁਰਗਾਂ ਨੂੰ ਜੀ ਕੇ ਬੁਲਾਉਂਦੇ ਆ। ਸਕੂਲ ਨੂੰ ਵੇਖ ਕੇ ਦਿਲ ਕਰਿਆ ਵੀ ਦੁਬਾਰੇ ਐਡਮਿਸ਼ਨ ਲੈ ਲਈਏ, ਪਰ ਉਮਰ ਦੇ ਹਿਸਾਬ ਨਾਲ ਸਕੂਲ ਚ ਵੜਨ ਨਹੀਂ ਦਿੰਦੇ, ਬਾਹਰੋਂ ਵੇਖ ਕੇ ਫੀਲਿੰਗ ਜੀ ਲੈ ਲਈ ਦੀ ਹੈ ਤੇ ਸੋਹਣਾ ਲੱਗ ਰਿਹਾ ਜੀ, ਬਹੁਤ ਵਧੀਆ। ਮਤਲਬ ਇਹ ਸਕੂਲ ਨੂੰ ਵੇਖ ਕੇ ਆਸੇ ਪਾਸੇ ਜੇ ਲੋਕ ਕਹਿ ਰਹੇ ਵਾਹ ਕਿਆ ਸਕੂਲ ਹੈ, ਤੇ ਸਾਨੂੰ ਵੀ ਦਿਲ ਕਰਿਆ ਵੀ ਹੁਣ ਸਕੂਲ ਚ ਅਸੀਂ ਵੀ ਪੜ੍ਹੀਏ। ਅਸੀਂ ਪੜ੍ਹਦੇ ਸੀ ਉਦੋਂ ਛੱਪਰ ਸੀ, ਛੱਪਰ ਸੀ ਮਤਲਬ ਜੁੱਗੀ, ਸਕੂਲਿਆਂ ਦੀ ਜਿਵੇਂ ਛੱਤ ਬਣੀ ਹੁੰਦੀ ਹੈ। ਅੱਛਾ, ਉਵੇਂ ਦਾ ਸੀਗਾ ਉਦੋਂ ਸਕੂਲ? ਸਭ ਤੋਂ ਪਹਿਲੇ ਜਿਹੜੇ ਟੀਚਰ ਨੇ ਬਹੁਤ ਚੰਗੇ ਆਦਮੀ ਨੇ, ਸਭ ਤੇ ਉਹਨਾਂ ਨੇ ਆਪਣਾ ਯੋਗਦਾਨ ਦੇ ਕੇ ਤੇ ਇਹ ਸਕੂਲ ਦੀ ਤਰੱਕੀ ਕੀਤੀ ਹੈ। ਮਤਲਬ ਬਲਾਕ ਸਮਿਤੀ ਚ ਫਾਜ਼ਿਲਕਾ ਚ ਸਭ ਤੋਂ ਪਹਿਲਾ ਨੰਬਰ ਹੈ ਪਿੰਡ ਚੰਨ ਵਾਲੇ ਦਾ, ਸਮਰਾਟ ਸਕੂਲ ਹੈ, ਇੱਕ ਨੰਬਰ ਤੇ ਪਹਿਲੇ ਬੋਲ ਰਹੇ। ਬਾਹਰੋਂ ਸਕੂਲ ਆ
सारा पंजाब में पहला नंबर पर है। सम्राट स्कूल बहुत बढ़िया स्कूल बने है, सारा कमरा में एसी कूलर फ्रीज सब लागे है। हमारा स्कूल में ये छोटा छोटा बच्चा है, बहुत खुशी हो गई स्कूल में आवे तैयार हो गए, जल्दी जल्दी क्या मैं तैयार कर दियो मैं स्कूल में जाऊँगा। स्कूल में आगे बहुत बढ़िया पढ़ाई करे है और बहुत खेलना है और बहुत चीजें जवाकन है, बहुत बढ़िया खेल है। ये जरा हूँ स्कूल के कारण जरा बच्चों का भविष्य है बहुत मतलब पिछले साल तो बद के अगे जाएगा। हाँ जी ये तो है। हाँ जे हिसाब नाल ए कहंदे आ वी असी छप्पर ते पढ़ रहे सी, अज होके कोल बैठे हां ते हुण जेड़ा स्कूल बणया ए बच्चे जेड़े अच्छा हां मैं थोड़ी स्पीड चल बच्चे है राय सिकन दे। हां जी ओ की कहंदे सी लपरां जा बोली है ओ हुण रामरमी करदे जय हिंद बुलांदी एड्डे सोहणा स्कूल है, मतलब जो कल्चर है बहुत वधिया लाइन बच्चे दी हां बहुत ग्रोथ जो भी है मतलब इना पढ़े लिखे नहीं पर बहुत बढ़िया है। चानन वाला मैं स्मार्ट स्कूल धर गयो, लवजीत टीचर हद कर गयो, चानन वाला मैं इंग्लिश मीडियम स्कूल धर गयो। तो इसी फाजिलका जिले दे एक छोटे जे पिंड मतलब चानन वाला पिंड दा स्कूल जेड़ा के तुहानू दिखाया इस ब्लॉग दे विच, मतलब सवाल ये इत्थे खड़ा हुंदा है कि जिवें एक पंजाब दे बिल्कुल जिन्हों तो आपां पछड़े हुए एरिया समझदे मतलब जिहड़ा बॉर्डर एरिया ते जदों इहो जिहा स्कूल बन सकदा बिना किसी फंडिंग तो बिना किसी सरकारी मतलब ग्रांट तो, ते जिहड़ा मतलब पंजाब दे आपां दिल च बैठे हां बरनाला पटियाला जां संगरूर उत्थे इहो जिहे स्कूल जिन्हां नूं मतलब किन्ने NRI सपोर्ट करदे आ, किन्नियां ग्रांट्स आउंदियां ते किन्नी सरपंचां दी सपोर्ट है, ਉਹ ਤੋਂ ਉੱਥੇ ਮਤਲਬ ਇਹੋ ਜਿਹੇ ਸਕੂਲ ਕਿਉਂ ਨਹੀਂ ਪੈਦਾ ਹੋ ਸਕਦੇ ਹਨ। ਇਹੋ ਜਿਹੇ ਜਿਵੇਂ ਮਾਸਟਰ ਲਵਜੀਤ ਨੂੰ ਸਾਰਾ ਪਿੰਡ ਇੱਥੋਂ ਦਾ ਸਰਾਉਂਦਾ ਹੈਗਾ ਹੈ ਨਾ, ਜਾਂ ਉਹਨਾਂ ਦੀ ਟੀਮ ਨੂੰ ਸਾਰਾ ਪਿੰਡ ਐਪਰੀਸ਼ੀਏਟ ਕਰਦਾ ਕਿ ਉਹਨਾਂ ਦੇ ਸਰਕਾ ਇਹ ਸਕੂਲ ਮਤਲਬ ਬਣ ਸਕਿਆ, ਕਿਉਂਕਿ ਉਹ ਇੱਥੋਂ ਦੇ ਇਸ ਪਿੰਡ ਦੇ ਵਿੱਚ ਮਸੀਹਾ ਬਣ ਕੇ ਆਏ ਸੀ, ਉਹਨਾਂ ਨੇ ਮਤਲਬ ਉਸ ਸਕੂਲ ਦੀਆਂ ਕੰਧਾਂ 'ਚ ਜਾਨ ਭਰੀ, ਬੱਚਿਆਂ ਨੂੰ ਬਹੁਤ ਆਗਿਆਕਾਰੀ ਬਣਾਇਆ। ਤਾਂ ਅਸੀਂ ਚਾਹੁੰਦੇ ਹਾਂ ਮਤਲਬ ਪੰਜਾਬ ਸਾਡਾ ਇਸ ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਸੀਗਾ ਕਿ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਟੀਚਰ ਸਹਿਜੋਗ ਤਾਂ ਜਿਹੜੇ ਮਤਲਬ ਟੀਚਰ ਹੈ ਜਿਹੜੇ ਸਕੂਲਾਂ ਦੇ ਹੋਰ ਟੀਚਰ ਹੈ ਹਨਾ, ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ ਜਾਂ ਕਿ ਪੰਜਾਬ ਦੇ ਪਿੰਡ ਪਿੰਡ ਦੇ ਸਕੂਲ ਨੂੰ ਇਹੋ ਜਿਹਾ ਬਣਾਇਆ ਜਾ ਸਕੇ। ਮਤਲਬ ਬੰਦੇ ਨੂੰ ਵੱਡੀ ਗੱਲ ਉੱਦਮ ਨਹੀਂ ਹੁੰਦੀ ਹੈ, ਬੰਦਾ ਮਿਹਨਤੀ ਹੋਵੇ ਅਤੇ ਉੱਦਮ ਕਰਨ ਵਾਲਾ ਹੋਵੇ ਕੀ ਕੁਛ ਨਹੀਂ ਹੋ ਸਕਦਾ। ਨਹੀਂ ਆਪਾਂ ਕਹਿੰਦੇ ਵੀ ਸਰਕਾਰੀ ਗ੍ਰਾਂਟ ਨਹੀਂ ਆਈ ਜਾਂ ਇਹ ਨਹੀਂ ਆਇਆ ਉਹਦੇ ਕਰਕੇ ਸਕੂਲ ਪੋਸੀਬਲ ਨਹੀਂ ਹੋਇਆ ਹੈ ਨਾ, ਅਤੇ ਸਭ ਕੁਛ ਪੋਸੀਬਲ ਹੈ। ਸੋ ਇੰਨੀਆਂ ਜਿਹੀਆਂ ਨਵੀਆਂ ਨਵੀਆਂ ਚੀਜ਼ਾਂ ਸਾਡੇ ਵਲੋਗਸ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਫਾਜ਼ਿਲਕਾ ਏਰੀਆ ਘੁੰਮ ਰਹੇ ਹਾਂ ਅਤੇ ਇਹ ਸਕੂਲ ਦਾ ਵਲੋਗ ਸਪੈਸ਼ਲੀ ਅਸੀਂ ਬਣਾਇਆ ਕਿਉਂਕਿ ਸਾਨੂੰ ਯਾਰ ਬਹੁਤ ਇੱਦਾਂ ਲੱਗਿਆ ਵੀ ਤੁਹਾਡੇ ਤੱਕ ਇਹ ਚੀਜ਼ ਪਹੁੰਚਣੀ ਚਾਹੀਦੀ ਹੈ ਨਾ, ਜੇ ਇੱਥੇ ਬਿਲਕੁਲ ਕਾਰਨਰ ਦੇ ਵਿੱਚ ਇਹ ਚੀਜ਼ਾਂ ਪੋਸੀਬਲ ਹੋ ਸਕਦੀਆਂ ਤਾਂ ਆਪਣੇ ਕਿਉਂ ਨਹੀਂ ਪੋਸੀਬਲ ਹੋ ਸਕਦੀਆਂ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਵੱਧ ਤੋਂ ਵੱਧ ਮਤਲਬ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਹੋਰਾਂ ਲੋਕਾਂ ਤੱਕ ਪਹੁੰਚਾਇਓ ਤਾਂ ਕਿ ਇਹ ਮੈਸੇਜ ਮਤਲਬ ਪੂਰੇ ਪੰਜਾਬ ਤੱਕ ਪਹੁੰਚ ਸਕੇ।